कुछ दिन प्रधानगी ते रहे फिर की लग गया तुहानू पसंद नहीं किया गया कुछ तो मजबूरियां रही होंगी आखिर जूं ही तो कोई बेवफा नहीं होता की लगता है दादूवाल साहब कि बीजेपी ते तुसी लोट नहीं आई वो ज्यादा लोट आ गए मेरे विच उस योग्यता की कमी है कि मैं वो योग्यता प्राप्त नहीं है जिहड़ी वो महंत आ जो महंत कर सकदा वो मैं नहीं कर सकता इस कारण करके मैंने चुने प्रशंसा भी की मोदी साहब की पर की लगता है फिर भी प्रधान नहीं बनना विरोधी तो कहते कहते बिल्ली थल्यों बाहर जो उन्होंने चंगा लगे उन्होंने ज्यादा योग्यता लगी है उस महंत दे विच जिहड़ा नशे का आदि है सवेरे फीम की गोली खा के उठता तो शाम को फीम की गोली खाता महंत तो अपने डेरे तो जिहड़े डेरे तो उन्होंने बाहर किया होया वो कानूनी मुकदमा भी शायद जितया हो प्रबंध नहीं लै सकिया तो उन्हें इतिहासक गुरुद्वारों का प्रबंध कितों लै लेना दादू साहब विरोधी तो पंजाब दे विच कई ये भी गल कहिंदे ने कि दादूवाल आर एस एस बीजेपी का बंदा जे मैं हुंदा तो अज मैं प्रधान ना बनाया हुंदा बिना सरकार तो प्रधान चुने जाता थोड़ा लगता है देखो ये तो एडहॉक कमेटी है ना सरकार ने बनाई है सरकार ने चुने मैंबर साहब जो तुम मोदी की प्रशंसा की है सुखबीर सिंह बादल कहते मैं तो पहले ही कहते भी यह दादूवाल साहब बीजेपी का बंदा है आर एस एस का बंदा है हुण कहते कोई वड्डी प्लानिंग होगी प्रधानगी नूं लई जिन्ना चिर इन्हों का अलायंस रहा उन्ना चिर बीजेपी भी चंगी आर एस एस भी चंगी जो इन्हों परिवार का अलायंस टुट गया फिर यह कहें बीजेपी भी माड़ी आर एस एस भी माड़ी फिर यह सारा कुछ ही कही जाते ये सानू किसी तरह का भी लकब देने तो पहला ही अपने पीढ़ी थले छोटा जरूर फेयर विरोध किया इस चील का भी जेडे बंदी सिंह इन्ने टाइम तो रिहाई नहीं हुए उन्होंने तो रिहा नहीं कर रहे उन्होंने तो परोलां नहीं दित्तियां जा रही जिहड़ा इंसान बलात्कारी है नपुंसक बनाउंदा उन्हें तुसीं तीन तीन वारी परोलां देते इहो जे बंदे नूं तुसीं जिहड़ा जिहड़ा अपने सेवादारां दे कतल करदा नपुंसक बनाउंदा और ये कोई इल्जाम नहीं है कोर्ट ने सिद्ध कीते सज़ा हुई है सुनारिया जेल च बैठा है कि उन्हूं तुसीं परोल जिहड़ी है वह खतरे तो खाली नहीं वह बाहर आके कुछ भी कर सकदा जिम्मेवार अहुदे ते प्रधान सी हरियाणा गुरुद्वारा कमेटी दे बहुत वड्डी संस्था सी लगता कि तुसीं ठोक के गल कही हुंदी कि असीं इहदा विरोध भी करांगे जे तुसीं जिहड़ा हैगा बंदी सिंह दी रिहाई करो क्यों नहीं कर रहे क्यों मामला पेंडिंग है तुसीं गल कीती पिछले दिन बिक्रमजीत मजीठिया ने सीधा कहता कि सारे चलान पेश हो चुके ने असीं किसी च दोषी नहीं हैगे उहदियां फिल्मां दे पोस्टरां नूं इन्हां ने सिक्योरिटी देती तो जे सिखा ने इंसाफ भी बेअदबी हुई है सानू इंसाफ दे गोलियां मारियां दोषी क्यों नहीं है सीधे तौर पर दोषी है एक पिछले दिन बयान आता जिहड़ा बैंचा लैके के जिहड़े अंदर दरबार साहब दे विच बैंच रखे जाते हैं उन्होंने बाहर कढ़ना चाहिए तुहानू की लगता कई जिहड़े हैगे प्रचारक ने उहदा विरोध भी किया तुहानू तुहाडे अनुसार की वेखदे हो उन्हां बैंचा स्टूलों सोफियां नूं बाढ़ कढ़ के साड़ देना उन्हां नूं भन्न देना तोड़ देना ये ठीक नहीं सत श्री अकाल जी तुसी लोक राय टीवी देख रहे हो तो मैं हाँ परमिंदर सिंह प्रोग्राम बचार तकरार के तहत अज आप गलबात करांगे जथेदार बलजीत सिंह दादूवाल दे नाल काफ़ी सवाल है सवालों के जवाब लवेंगे पहला स्वागत करते हैं दादूवाल साहब वाहिगुरू जी का खालसा वाहिगुरू जी की फतेह परमिंदर सिंह जी तुहानू तुहाडी लोक राय चैनल की सारी टीम नू ते सारे स्रोतियां नू सत्कार सहित वाहिगुरू जी का खालसा वाहिगुरू जी की फतेह दादूवाल साहब सवाल लोगों के ने जवाब तुहाडे तो लवेंगे सब तो पहला सवाल कुछ दिन प्रधानगी ते रहे फिर की लग गया तुहानू पसंद नहीं किया गया तुहानू बदल दिता सब तो पहला तो मैं आ जिहड़ा शहीदी पंद्रवाड़ा चल रहा सरबंस दानी गुरु गोबिंद सिंह महाराज जी के साहबजाद माता गुजर कौर जी और चाना तो प्यारे सिंघां दी शहादत का समा जी मैं उन्हां सारे शहीदां नूं नतमस्तक हाँ क्योंकि अज 25 दिसंबर है तो 26 दिसंबर का जिथे सिख संगतां वालों श्री फतेहगढ़ साहब सरहंद की धरती से वो शहीदी जोड़ मेल मनाया जा रहा पूरे संसार विच संगतां नतमस्तक हो रही ने ते भारत सरकार भी नैशनल तौर पर इस दिन नूं मना रही है सो उन्हां शहीदां नूं नतमस्तक होना सब तो पहला ते अरदास करदा कि सच्चे पातशाह कृपा करे अपने उन्हां पुरखियां उन्हां बाबिआं उन्हां शहीदां दे पाए पूरनिआं ते चलण दा
बल बख्शन। दूसरा सवाल जिहड़ा तुसीं कीता होया, तुहाडे सवाल दा जवाब जिहड़ा परमिंदर सिंह जी के वाकया ही मेरे विच कोई ਉਹ ਉਣਤਾਈਆਂ ਹੋਣਗੀਆਂ, ਮੇਰੇ 'ਚੋਂ ਯੋਗਤਾ ਨਹੀਂ ਹੋਣੀ, ਜਿਹੜੀ ਯੋਗਤਾ ਉਹ ਮਹੰਤ ਦੇ ਵਿੱਚ ਆ ਕਿ ਜਿਸ ਕਾਰਨ ਕਰਕੇ ਮਹੰਤ ਨੂੰ ਚੁਣਿਆ ਗਿਆ ਔਰ ਮੈਨੂੰ ਨਹੀਂ ਉਸ ਦਿਨ ਚੁਣਿਆ ਗਿਆ। ਤਾਂ ਜਿੰਨੀ ਸੇਵਾ ਨਿਭਾਈ ਹੈ, 2.5 ਸਾਲ ਦੀ ਟਰਮ ਸੀਗੀ ਮੁੱਖ ਸੇਵਾਦਾਰੀ ਦੀ, ਤਾਂ ਬਹੁਤ ਵਧੀਆ ਗੁਰੂ ਦੀ ਕਿਰਪਾ ਸਦਕਾ ਸੰਗਤਾਂ ਦੇ ਸਹਿਯੋਗ ਸਦਕਾ ਨਿਭਾਈ ਆ। ਕੀ ਲੱਗਦਾ ਦਾਦੂਵਾਲ ਸਾਹਿਬ ਕਿ BJP ਦੇ ਤੁਸੀਂ ਲੋਟ ਨਹੀਂ ਆਏ, ਉਹ ਜ਼ਿਆਦਾ ਲੋਟ ਆ ਗਏ? ਨਹੀਂ, ਦੇਖੋ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਆ, BJP ਦੀ ਗੱਲ ਜਾਂ ਕਿਸੇ ਪਾਰਟੀ ਦੀ ਗੱਲ ਤਾਂ ਨਹੀਂ, ਮੈਂ ਤਾਂ ਇਹ ਸਮਝਣਾ ਕਹਿਣਾ ਚਾਹੁੰਦਾ ਕਿ ਮਹੰਤ ਦੇ ਵਿੱਚ ਕੋਈ ਜ਼ਿਆਦਾ ਯੋਗਤਾ ਜ਼ਿਆਦਾ ਗੁਣ ਹੋਣਗੇ ਜਿਸ ਕਰਕੇ ਉਹਨੂੰ ਚੁਣਿਆ ਗਿਆ, ਇਹ ਤਾਂ BJP ਦੱਸ ਸਕਦੀ ਆ, ਹਰਿਆਣਾ ਸਰਕਾਰ ਦੱਸ ਸਕਦੀ। ਨੇੜਤਾ ਤੁਹਾਡੀ ਵੀ ਬਹੁਤ ਸੀ। ਹਾਂਜੀ, ਮੈਨੂੰ ਤਾਂ ਹੁਣ ਵੀ ਵੈਸੇ ਉਹਨਾਂ ਨੇ ਜਿਹੜਾ ਉਹਦਾ ਸਰਪ੍ਰਸਤ ਪੈਟਰਨ ਬਣਾਉਣ ਵਾਸਤੇ ਜਿਹੜਾ ਸੀ ਮੁੱਖ ਮੰਤਰੀ ਸਾਹਿਬ ਨੇ ਇਸ ਚੋਣ ਤੋਂ ਪਹਿਲਾਂ ਵੀ ਮੈਨੂੰ ਫੋਨ ਕੀਤਾ, ਬਾਅਦ ਵਿੱਚ ਵੀ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡਾ ਸਹਿਯੋਗ, ਤੁਹਾਡੀ ਅਗਵਾਈ ਲੈਣਾ ਚਾਹੁੰਦੇ ਹਾਂ ਔਰ ਤੁਸੀਂ ਇਹਦੇ ਪੈਟਰਨ ਬਣ ਕੇ। ਮੈਂ ਕਿਹਾ ਜਿਹੜੀ ਮੇਰੇ ਵਾਸਤੇ ਸਥਾਨ ਹੀ ਨਹੀਂ, ਜਿਹੜਾ ਸਥਾਨ ਹੀ ਗੁਰੂ ਦਾ, ਉਹਨੂੰ ਕੋਈ ਵਿਅਕਤੀ ਕਿਵੇਂ ਲੈ ਸਕਦਾ? ਜਿੰਨੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਉਹਦੇ ਪ੍ਰਧਾਨ ਪੈਟਰਨ ਜਿਹੜੇ ਆ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਆ, ਤਾਂ ਮੈਂ ਗੁਰੂ ਗ੍ਰੰਥ ਸਾਹਿਬ ਵਾਲੀ ਜਗ੍ਹਾ ਜਿਹੜੀ ਆ ਕੋਈ ਸਿੱਖ ਲੈਣ ਦੀ ਸੋਚ ਵੀ ਨਹੀਂ ਸਕਦਾ, ਤਾਂ ਇਸ ਕਾਰਨ ਕਰਕੇ। ਬਾਕੀ ਜਿਹੜੀ ਆ ਪਸੰਦ ਨਾ ਪਸੰਦ, ਇਹ ਤਾਂ ਕਾਰਨ ਕੀ ਮੰਨਦੇ ਤੁਹਾਨੂੰ ਬਦਲਣ ਦਾ, ਕਾਰਨ ਕੀ ਮੰਨਦੇ ਹੋ? ਕੋਈ ਲੱਗਦਾ ਨਾ ਬਾਅਦ 'ਚ ਪੜਚੋਲ ਕੀਤੀ ਜਾਂਦੀ ਨਾ ਵੀ ਮੈਨੂੰ ਬਦਲਿਆ ਕਿਉਂ ਗਿਆ? ਦੇਖੋ, ਮੈਨੂੰ ਜਿੰਨੇ ਸਿੱਖ ਸੰਗਤਾਂ ਦੇ ਫੋਨ ਆਏ ਆ, ਸਾਥੀਆਂ ਦੇ ਜਾਂ ਮੇਰੇ ਕੋਲ ਪਹੁੰਚੇ ਆ, ਤਾਂ ਮੈਂ ਜਿੱਥੋਂ ਤੱਕ ਵਿਚਾਰ ਚਰਚਾ ਕਰਕੇ ਰਿਜ਼ਲਟ 'ਤੇ ਪਹੁੰਚਿਆ ਵੀ ਵਾਕਿਆ ਹੀ ਮੇਰੇ ਵਿੱਚ ਉਸ ਯੋਗਤਾ ਦੀ ਕਮੀ ਹੈ ਜਿਹੜੀ ਯੋਗਤਾ ਉਹਨਾਂ ਨੂੰ ਚਾਹੀਦੀ ਸੀਗੀ, ਤਾਂ ਮੇਰੇ ਵਿੱਚ ਉਸ ਯੋਗਤਾ ਦੀ ਕਮੀ ਆ ਕਿ ਮੈਂ ਉਹ ਯੋਗਤਾ ਪ੍ਰਾਪਤ ਨਹੀਂ ਹੈ ਜਿਹੜੀ ਉਹ ਮਹੰਤ ਆ, ਜੋ ਮਹੰਤ ਕਰ ਸਕਦਾ ਉਹ ਮੈਂ ਨਹੀਂ ਕਰ ਸਕਦਾ, ਇਸ ਕਾਰਨ ਕਰਕੇ ਮੈਨੂੰ ਚੁਣਿਆ ਨਹੀਂ ਗਿਆ। ਨਹੀਂ, ਵਧਾਈਆਂ ਤਾਂ ਤੁਸੀਂ ਵੀ ਮੋਦੀ ਸਾਹਿਬ ਦੇ, ਕੁਛ ਦਿਨ ਪਹਿਲਾਂ ਤੁਸੀਂ ਪ੍ਰਸ਼ੰਸਾ ਵੀ ਕੀਤੀ ਆ ਮੋਦੀ ਸਾਹਿਬ ਦੀ, ਪਰ ਕੀ ਲੱਗਦਾ ਫਿਰ ਵੀ ਪ੍ਰਧਾਨ ਨਹੀਂ ਬਣਨਾ? ਵਿਰੋਧੀ ਤਾਂ ਕਹਿੰਦੇ ਬਿੱਲੀ ਥੱਲਿਓਂ ਬਾਹਰ ਆ ਗਈ। ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ ਕਿ ਚੰਗੇ ਕੰਮਾਂ ਦੀ ਸ਼ਲਾਘਾ ਮੈਂ ਅੱਜ ਵੀ ਕਰਦਾ ਵਾਂ, ਚਾਹੇ ਉਹ ਪ੍ਰਧਾਨ ਮੰਤਰੀ ਸਾਹਿਬ ਦੀ ਹੈ। ਇਹ ਨਹੀਂ ਹੈ ਕਿ ਮੈਂ ਮੁੱਖ ਸੇਵਾਦਾਰ ਹਰਿਆਣਾ ਕਮੇਟੀ ਦਾ ਨਹੀਂ ਬਣਿਆ ਅਤੇ ਮੈਂ ਕਹਾਂ ਕਿ ਸਾਡੇ ਹਰਿਆਣੇ ਦੇ ਮੁੱਖ ਮੰਤਰੀ ਮਾੜੇ ਆ, ਪ੍ਰਧਾਨ ਮੰਤਰੀ ਮਾੜਾ, BJP ਮਾੜੀ, ਮੈਂ ਐਂ ਕਹਿਣ ਲੱਗ ਜਾਵਾਂ, ਇਹ ਮੇਰੀ ਫਿਤਰਤ ਨਹੀਂ ਆ। ਚੰਗੇ ਕੰਮਾਂ ਦੀ ਸ਼ਲਾਘਾ ਮੈਂ ਪਹਿਲਾਂ ਵੀ ਕਰਦਾ ਸੀ, ਸਾਡੇ ਮੁੱਖ ਮੰਤਰੀ ਸਾਹਿਬ ਹਰਿਆਣਾ ਸ਼੍ਰੀ ਮਨੋਹਰ ਲਾਲ, ਉਹਨਾਂ ਦੀ ਅਗਵਾਈ 'ਚ ਸ਼ਤਾਬਦੀਆਂ ਮਨਾਈਆਂ ਗਈਆਂ, ਜਮੁਨਾ ਨਗਰ, ਸਿਰਸਾ, ਪਾਣੀਪਤ, ਸ਼ਲਾਘਾ ਜੋ ਕੰਮ ਕੀਤੇ ਮੇਰੇ 2.5 ਸਾਲਾਂ ਦੇ ਕਾਰਜਕਾਲ 'ਚ, ਉਹਨਾਂ ਪੂਰਾ ਸਹਿਯੋਗ ਦਿੱਤਾ, ਸੁਪਰੀਮ ਕੋਰਟ 'ਚ ਕੇਸ ਲੜਨ ਵਾਸਤੇ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ। ਇਹ ਨਹੀਂ ਹੈ ਕਿ ਜੇ ਮੈਂ ਅੱਜ ਮੁੱਖ ਸੇਵਾਦਾਰ ਨਹੀਂ ਬਣਿਆ ਤਾਂ ਮੈਂ ਕਹਾਂ ਵੀ ਮੁੱਖ ਮੰਤਰੀ ਸਾਹਿਬ ਮਾੜੇ ਆ, ਮੈਂ ਚੰਗੇ ਕੰਮਾਂ ਦੀ ਸ਼ਲਾਘਾ ਪ੍ਰਧਾਨ ਮੰਤਰੀ ਸਾਹਿਬ ਦੀ, ਭਾਰਤ ਸਰਕਾਰ ਦੀ ਪਹਿਲਾਂ ਵੀ ਕੀਤੀ ਅਤੇ ਅੱਜ ਵੀ ਕਰਦਾ। ਇਹ ਨਹੀਂ ਹੈ ਕਿ ਮੁੱਖ ਸੇਵਾਦਾਰ ਨਹੀਂ ਬਣਿਆ ਅਤੇ ਮੈਂ ਕਹਿ ਦਿਆਂ ਕਿ ਪ੍ਰਧਾਨ ਮੰਤਰੀ ਸਾਹਿਬ ਮਾੜੇ। ਉਹਨਾਂ ਨੇ ਕਰਤਾਰਪੁਰ ਸਾਹਿਬ ਲਾਂਘਾ ਖੋਲ੍ਹਿਆ, ਸ਼੍ਰੀ ਹੇਮਕੁੰਡ ਸਾਹਿਬ ਦਾ 1163 ਕਰੋੜ ਰੁਪਈਆ ਖਰਚ ਕੇ ਰੋਪਵੇ ਦਾ ਸ਼ਿਲਾਨਿਆਸ ਕੀਤਾ, ਬਲੈਕ ਸੂਚੀਆਂ ਖਤਮ ਕੀਤੀਆਂ, ਗੁਰੂ ਤੇਗ ਬਹਾਦਰ ਸਾਹਿਬ ਦਾ ਦਿਨ ਲਾਲ ਕਿਲ੍ਹੇ ਦੇ ਉੱਤੇ ਜਿੱਥੋਂ ਸਤਿਗੁਰ ਦਾ ਸੀਸ ਲਾਉਣ ਦਾ ਹੁਕਮ ਜਾਰੀ ਹੋਇਆ ਸੀ, ਉਸ ਲਾਲ ਕਿਲ੍ਹੇ 'ਤੇ 400 ਸਾਲਾ ਸ਼ਤਾਬਦੀ ਮਨਾਈ। ਹੁਣ ਕੱਲ੍ਹ ਨੂੰ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਨੈਸ਼ਨਲ ਤੌਰ 'ਤੇ ਜਿਹੜਾ ਉਹ ਮਨਾਇਆ ਜਾ ਰਿਹਾ, ਅਸੀਂ ਸਿੱਖ ਸੰਗਤਾਂ 'ਤੇ ਮਨਾਉਂਦੀਆਂ ਹੀ ਹਾਂ, ਦੁਨੀਆ ਭਰ 'ਚ ਲੱਖਾਂ ਸੰਗਤਾਂ ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋ ਰਹੀਆਂ, ਪਰ ਸਾਡੇ ਸਤਿਗੁਰਾਂ ਦੇ, ਸਾਡੇ ਸ਼ਹੀਦਾਂ ਦੇ ਦਿਹਾੜੇ ਸਰਕਾਰ ਮਨਾਵੇ, ਇੱਕ ਵੱਡੀ ਗੱਲ ਆ। ਮੈਂ ਇਹ ਗੱਲ ਕਹਿਣੀ ਚਾਹੁੰਦਾ, ਦੇਖੋ ਪਰਮਿੰਦਰ ਸਿੰਘ ਜੀ, ਮੈਂ ਪਹਿਲਾਂ ਵੀ ਇਹ ਜਿਹੜਾ ਕਈ ਚੈਨਲਾਂ ਨੂੰ ਜਿਹੜਾ ਇਹ ਜਵਾਬ ਦੇ ਚੁੱਕਾ ਅਤੇ ਤੁਹਾਨੂੰ ਵੀ ਮੈਂ ਇਹੀ ਬੇਨਤੀ ਕਰਦਾ, ਇਹ ਨਹੀਂ ਕਿ ਮੈਂ ਮੁੱਖ ਸੇਵਾਦਾਰ ਨਹੀਂ ਬਣਿਆ ਅਤੇ ਸਾਰਾ ਕੁਛ ਉਹਨਾਂ ਦਾ ਮੈਂ ਕਹਾਂ ਵੀ ਮਾੜਾ ਜਿਹਾ, ਮੈਂ ਵਿਰੋਧ 'ਚ ਖੜਾ, ਜਿਹੜੇ ਚੰਗੇ ਕੰਮ ਆ ਮੈਂ ਉਹਨਾਂ ਦੀ ਸ਼ਲਾਘਾ ਕੀਤੀ ਆ ਅਤੇ ਕਰਦਾ ਰਹਾਂਗਾ, ਅੱਜ ਵੀ ਕਰਦਾ। ਉਹਨਾਂ ਨੂੰ ਕਿਉਂ ਪ੍ਰਧਾਨ ਬਣਾਇਆ ਗਿਆ? ਇਹ ਤਾਂ ਮੈਂ ਦੱਸ ਚੁੱਕਿਆ ਕਿ ਉਹ ਯੋਗਤਾ ਮੇਰੇ ਵਿੱਚ ਨਹੀਂ ਆ, ਜਿਹੜੀ ਯੋਗਤਾ ਮਹੰਤ ਵਿੱਚ ਸੀ। ਕਿਹੜੀ ਯੋਗਤਾ? ਉਹ ਤਾਂ ਮਹੰਤ ਦੱਸ ਸਕਦਾ ਜਾਂ BJP ਸਰਕਾਰ ਦੱਸ ਸਕਦੀ ਆ, ਹਰਿਆਣਾ ਸਰਕਾਰ ਨੂੰ ਤੁਸੀਂ ਪੁੱਛ ਸਕਦੇ ਸਵਾਲ ਤੇ ਉਹਨਾਂ ਦਾ, ਪਰ ਮੈਨੂੰ ਲੱਗਦਾ ਵੀ ਵਾਕਈ ਜਦੋਂ ਆਪਾਂ ਇੱਕ ਨੂੰ ਛੱਡ ਕੇ ਦੂਜੇ ਨੂੰ ਬਣਾਉਂਦੇ ਹਾਂ ਤਾਂ ਚੰਗਾ ਸਮਝ ਕੇ ਬਣਾਉਂਦੇ ਹਾਂ ਨਾ, ਇਹ ਉਹਨਾਂ ਨੂੰ ਚੰਗਾ ਲੱਗਿਆ, ਉਹਨਾਂ ਨੂੰ ਜ਼ਿਆਦਾ ਯੋਗਤਾ ਲੱਗੀ ਆ ਉਸ ਮਹੰਤ ਦੇ ਵਿੱਚ ਜਿਹੜਾ ਨਸ਼ੇ ਦਾ ਆਦੀ ਆ, ਸਵੇਰੇ ਫੀਮ ਦੀ ਗੋਲੀ ਖਾ ਕੇ ਉੱਠਦਾ ਅਤੇ ਸ਼ਾਮ ਨੂੰ ਫੀਮ ਦੀ ਗੋਲੀ ਖਾਂਦਾ, ਜਿਹੜਾ ਨਸ਼ੇ ਦਾ ਆਦੀ ਅਮਲੀ ਵਿਅਕਤੀ ਆ। ਤਾਂ ਹੀ ਮੈਂ ਪਹਿਲਾਂ ਕਹਿ ਚੁੱਕਿਆ ਜਿਹੜੀਆਂ ਉਹਦੀਆਂ ਯੋਗਤਾਵਾਂ ਨੇ ਉਹ ਮੇਰੀਆਂ ਹੈ ਨਹੀਂ ਆ, ਜਾਂ ਉਹ ਜਿਹੜੀਆਂ ਯੋਗਤਾਂ ਹੁਣ ਗਾਂਹ ਹਰਿਆਣਾ ਕਮੇਟੀ ਨੂੰ, ਜਿਹਦਾ ਇੱਕ ਦਿਨ ਦਾ ਸੰਘਰਸ਼ ਨਹੀਂ ਹਰਿਆਣਾ ਕਮੇਟੀ, ਜਿਹਦੀ ਜ਼ਬਾਨ 'ਤੇ ਕਦੇ ਹਰਿਆਣਾ ਕਮੇਟੀ ਨਹੀਂ ਆਈ, ਜਿਹਨੇ ਹਰਿਆਣਾ ਕਮੇਟੀ ਲਈ ਇੱਕ ਦਿਨ ਨਾ ਥਾਣਾ ਨਾ ਜੇਲ੍ਹ ਦੇਖੀ ਨਾ ਕਿਸੇ ਸੜਕ 'ਤੇ ਧਰਨੇ ਮੁਜ਼ਾਹਰੇ ਵਿੱਚ ਆਇਆ, ਅਤੇ ਜੇ ਅੱਜ ਉਹਨੂੰ ਬਣਾਇਆ ਗਿਆ ਵਾ ਹਰਿਆਣਾ ਸਰਕਾਰ ਵੱਲੋਂ, ਮਾਣਯੋਗ ਮੁੱਖ ਮੰਤਰੀ ਸਾਹਿਬ ਵੱਲੋਂ, ਤਾਂ ਕੋਈ ਯੋਗਤਾ ਵੇਖ ਕੇ ਬਣਾਇਆ ਹੋਊਗਾ। ਜਿਹੜੀ ਯੋਗਤਾ ਉਹਨਾਂ ਨੂੰ ਚਾਹੀਦੀ ਸੀ ਉਹ ਮਹੰਤ ਵਿੱਚ ਹੋਵੇਗੀ,
वो मेरे विच नहीं आ तां करके मेरे सारे संघर्ष नूं सारियां सेवावां नूं इग्नोर कर दिता गया। दादू साहब विरोधी तो पंजाब दे विच कई ये भी गल कहिंदे ने कि दादू वाल आर एस एस बीजेपी का बंदा है, कहिंदे बिल्ली थल्लों बाहर आ गई। देखो एक गल जरूर आ, विरोधी कौन की कहिंदा, चंगे काम की वह आर एस एस करे, चाहे वह बीजेपी करे, चाहे वह कांग्रेस करे, चाहे आम पार्टी करे, चाहे कोई जथेबंदी श्रोमणी गुरद्वारा प्रबंधक कमेटी करे, दिल्ली सिख गुरद्वारा प्रबंधक कमेटी करे, मैं चंगे काम की शलाघा करदा हमेशा, तो मैं उन्होंने चंगे कामों की शलाघा। मैं एक गल कहना चाहुंदा, देखो पहला मैं कहिंदे सी कांग्रेस के एजेंट ने, ना मैं कांग्रेस का मैंबर सी, ना अज मैं बीजेपी का मैंबर हाँ। मैं चंगे कामों की शलाघा की है, प्रधानमंत्री साहब की भी, मुख्यमंत्री साहब की भी। हुण कौन की कहिंदा ये तो उही दस सकदे आ, पर जे मैं हुंदा तो अज मैनू प्रधान ना बनाया हुंदा, तुसीं दसो। जे मैं प्रधान नहीं बनिया तो इहदा मतलब उन्होंने लोगों नूं जवाब मिल गया, जिहड़े लोग इल्जामबाजी करदे सी पहलां भी जवाब मिले, पहलां भी उन्होंने बहुत इस तरह का जिहड़ा सीगा गलत इल्जामबाजी की, उन्हों का उन्होंने जवाब मिल गया। मैं कदे किसी ते गलत इल्जाम नहीं लाउंदा, मैं सच्चाई की गल, मैं महंत ते कहा देखो, मैं कहा नशे दा आदी आ अमली आ, पांच दिन का समा दिता डॉप टैसट करके संगत के सामने रख दे, मैनू झूठा सिद्ध करे कि दादूवाल तो झूठ बोल रहा भाई, मैं कोई नशा नहीं लैंदा, मेरा डॉप टैसट आ। डॉप टैसट भी छड्ड दो, पांच दिन का समा लंघ चलिया, श्री अकाल तख्त साहब ते चले जाए, अकाल तख्त साहब ते जाके अकाल तख्त साहब नूं सन्मुख हो के ते पंथ नूं संगतां नूं सन्मुख हो के कह दे कि भाई मैं नशा नहीं करता, मैं अफीम नहीं खाता। जिहदे उहदे संगी साथी आ उही दस देणगे, जिहड़े नाल बह के खाते आ उही दस देणगे। हुण इक नशे दा आदी व्यक्ति, अमली व्यक्ति प्रधान, मैं उसका विरोध कर दिता, मैं बाइकआउट किया। की लगता बिना सरकार तो प्रधान चुने जाते, बिना सरकार तो प्रधान चुने जाते, तुहानूं लगदा? देखो ये तो एडहॉक कमेटी है ना, सरकार ने बनाई है, सरकार ने चुननी मैंबर साहबाना। मैं तो ही हुण हरियाणा सरकार नूं भी अपील की है, तो मैंबर साहबाना भी वो इस फैसले ते गौर जरूर करन कि साडी जिहड़ी हरियाणा सिख गुरद्वारा प्रबंधक कमेटी जिहदे लई इन्ना संघर्ष लड़िया, इन्नियां मुसक्कतां, अगे भी अजे कोई ये बदामां वाली खीर नहीं आ, अजे प्रबंध संभालना, सेवा संभाल करनी, दफ्तर स्थापित करने, बहुत वड्डी स्ट्रगल आ अजे, ये कोई छोटी जी गल नहीं है। पर साडी इस कमाई नूं, साडी इस स्ट्रगल नूं कोई खूह खाते पा देवे, ये सोचना हरियाणा सरकार का भी काम आ, तो मैंबर साहबाना का भी काम आ। मैं उन्होंने अपील की है कि महंत की कर सा, अजे तो गुरु घर की सेवा संभाल भी करनी है, महंत तो अपने डेरे तो जिहड़े डेरे तो उन्होंने बाहर किया हो, कानूनी मुकदमा भी शायद जितया हो, प्रबंध नहीं लै सकिया, तो उन्हें इतिहासक गुरद्वार का प्रबंध कितों लै लेना। कोई महंत डेरे का तो महंत हो सकता, पर जिहड़ा चंगे महंत भी बहुत होए आ जिन्होंने कुरबानियां कीतियां उस समय भी, नरैणू महंत माड़ा सी, चंगे महंत करम सिंह वर्गे सीगे, पर ये जिहड़ा महंत आ ये तो मैं समझदा कि उस डेरे की महंती दे भी काबल नहीं है, जिस तरीके दे नाल ओ तुसीं जमुना नगर च जाके पुछ सकते हैं, मैनू भी पुछण की लोड़ नहीं है, और एक दो दिन नाल रह के उत्थे तुसीं देख सकते हैं, शायद हो सकता तुहानूं भी चाह दे नाल ओ प्रसाद मिल जाए जिहड़ा ओ सवेरे ते शाम। की लगदा फिर, की लगदा कि मुख्यमंत्री खट्टर नूं प्रसाद देता फिर? नहीं देखो मुख्यमंत्री साहब ने उन्हूं क्यों चुनिया ये तो मुख्यमंत्री साहब दस सकते हैं, पर मैं एक गल जरूर कह सकता कि वो जिस तरीके नाल उहदा आया भी है कि वह मैं तो बनना नहीं सी चाहुंदा, अखबारां च मैं पढ़िया सच्चाई की है, रब जानदा कि मैनू बनाया गया वा, कि जदों इस चीज़ दे भाई तू काबल नहीं है, तेरी योग्यता नहीं, तेरा इधर अधिकार खेत्र भी नहीं है, तेरा कार्ज खेत्र भी नहीं इधर रहा, तो तू क्यों, तू अपनी अपनी सभा नूं अपने स्थान जिहड़ा डेरा उहनूं संभाल, जिहदे वास्ते हुण सारे हरियाणे च किन्ना विरोध आ। मैनूं दसो एक जगह भी कितें स्वागत दा, तुसीं बयान पढ़िया चार पंज दिन हो गए, एक जगह भी स्वागत किया गया, ਇੱਥੇ ਸ਼ਹੀਦਾਂ ਦੀ ਸਭਾ ਮਨਾਈ ਜਾ ਰਹੀ, ਸਮਾਗਮ ਚੱਲ ਰਹੇ ਆ, ਅਤੇ ਮਹੰਤ ਇੱਥੋਂ ਟਿਕਟ ਜਹਾਜ਼ ਦੀ ਕਟਾ ਕੇ ਬਿਹਾਰ ਭੱਜ ਗਿਆ, ਉਹ ਪਟਨਾ ਸਾਹਿਬ ਚਲੇ ਗਿਆ, ਕਿਉਂਕਿ ਇੱਥੇ ਕਿਸੇ ਨੇ ਸਨਮਾਨ ਹੀ ਨਹੀਂ ਕੀਤਾ। ਇੱਥੇ ਕੁਝ ਹੈ ਦੱਸੋ ਮੈਨੂੰ, ਪੂਰੇ ਹਰਿਆਣੇ ਦੇ ਵਿੱਚ ਜਿੰਨੇ ਪੁਰਾਣੇ ਸੀਗੇ ਜਿਨ੍ਹਾਂ ਨੇ ਸੰਘਰਸ਼ ਕੀਤਾ ਸਾਰੇ ਹੀ ਵਿਰੋਧ 'ਤੇ ਖੜ੍ਹੇ ਆ, ਸਾਰੇ ਹੀ ਉਹ ਸਰਦਾਰ ਝੀਂਡਾ ਸਾਹਿਬ ਸੀ ਉਹਦਾ ਅਸਤੀਫਾ ਦੇ ਕੇ ਹੀ ਬਾਹਰ ਆ ਗਏ, ਜਿਹੜੇ ਸਰਦਾਰ ਨਲਵੀ ਸਾਹਿਬ ਸੀ ਉਹ ਵੀ ਵਿਰੋਧ 'ਤੇ ਖੜ੍ਹੇ ਆ, ਬਾਕੀ ਸਾਰੇ ਵੀ ਜਿੰਨੇ ਮੈਂਬਰ ਸਾਹਿਬਾਨ ਜਿਨ੍ਹਾਂ ਨੇ ਸੰਘਰਸ਼ ਕੀਤਾ ਉਹ ਤਕਰੀਬਨ ਉਹਨਾਂ 'ਚੋਂ ਤਾਂ ਇੱਕ ਦੋ ਬੰਦੇ ਸ਼ਾਇਦ ਵਿੱਚ ਸ਼ਾਮਿਲ ਕੀਤੇ ਗਏ, ਬਾਕੀ ਸਾਰੇ ਵਿਰੋਧ 'ਤੇ ਖੜ੍ਹੇ ਆ, ਸਾਰਾ ਹਰਿਆਣੇ ਦੀਆਂ ਸੰਗਤਾਂ, ਤੁਸੀਂ ਥਾਂ ਥਾਂ ਤੋਂ ਉਹਨਾਂ ਦੀ ਬਿਆਨਬਾਜ਼ੀ ਤੁਸੀਂ ਪੜ੍ਹ ਰਹੇ ਆ। ਤਾਂ ਹੀ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਆ ਕਿ ਪਤਾ ਨਹੀਂ ਤੁਸੀਂ ਕਿਸ ਯੋਗਤਾ ਕਰਕੇ ਇਸ ਮਹੰਤ ਨੂੰ ਬਣਾਇਆ, ਤੁਹਾਡੀ ਕੀ ਮਜ਼ਬੂਰੀ ਹੋਈ, ਜਿਵੇਂ ਮੈਨੂੰ ਵੀ ਮੁੱਖ ਮੰਤਰੀ ਸਾਹਿਬ ਨੇ ਫੋਨ 'ਤੇ ਕਿਹਾ ਵੀ ਸਾਡੀ ਮਜ਼ਬੂਰੀ ਹੋ ਗਈ, ਸਾਨੂੰ
कोई होर बनाना पवेगा तुहानू असीं जिहड़ा है इहदा पैटर्न बनाउणा की मजबूरी की लगदी तुहानू इह तां मुख्यमंत्री साहब दा तुहाडे अनुसार की लगदा नहीं मैं तां इक होर शेर जिहा वरतदा हुंदा कुछ तो मजबूरियां रही होंगी आखिर जूही तो कोई बेवफा नहीं होता कुछ तां मजबूरियां रहियां होणगियां मुख्यमंत्री साहब दा मेरे नाल पहलां भी इन्ना प्यार मैं तां अज भी प्यार समझदा कोई ऐसी गल नहीं है जे मुख सेवादार नहीं बनाया तो अज मैं कोई इल्जामबाजी करा पर मैं इन्ना जरूर है कि शायद हो सकता मेरे ना भी नाराजगी मुख्यमंत्री साहब की रही होगी कि जी उन्होंने पैटर्न की पोस्ट क्रिएट की है सुप्रीम कोर्ट का फैसला आने तो बाद मैं मुख्यमंत्री साहब नूं कहा सीगा कि ये पोस्ट बनती नहीं है तो उन्होंने गुस्सा किया हो असी पोस्ट क्रिएट की सी तो नाले उस पोस्ट से मैनू बिठाना चाहते थे तो मैं उस चीज़ का विरोध किया मैं क्या मुख्यमंत्री साहब गुरमराज का गुर सिद्धांत के उल्ट आए जी पोस्ट आ तो हो सकता है इस गल की भी नाराजगी उन्होंने मन दादूवाल साहब मेरा सवाल जो है कि जो तुम मोदी की प्रशंसा की है सुखबीर सिंह बादल कहें मैं तो पहले ही कहें भी यह दादूवाल साहब बीजेपी का बंदा है आर एस एस का बंदा है हूँ कहते कोई वड्डी प्लानिंग होगी प्रधानगी लेके देखो एक गल मैं कहनी चाहना कि सरदार सुखबीर सिंह बादल की कहेंदे बहुता नोटिस नहीं संगत लेंदियाँ सरदार सुखबीर सिंह बादल की बयानबाजी जी हुण देखो उन्हां दी कोई बयानबाजी नहीं आई जदों मैं प्रधान नहीं मुख सेवादार नहीं बनया तो उन्हां दी बयानबाजी मुक गई उहदा दी तां सत्ता की लड़ाई सी कि मैं मुख सेवादार सी तां उन्हां दी बयानबाजी आ रही सी जिस बीजेपी दे नाल उन्हां ने देखो अटल बिहारी वाजपाई साहब वेले तो उन्होंने अलायंस सरकारां माणियां पंजाब विच केंद्र विच वजीरियां माणियां जिन्हां दा ओह हिस्सा रहे ते हुण फिर दोबारा तरलो मसी हो रहे ने कि साडा अलायंस बीजेपी नाल हो जावे उन्हां दे बयान वी तुसीं पढ़ रहे हो तो की उदों फिर वह कोई शैंपू वरत लैणगे जां साबण वरत लैणगे कि वह फिर पंथक बन जाएगी कि अज माड़ी है जिन्ना चिर इन्हां दा अलायंस रहा उन्ना चिर बीजेपी भी चंगी आर एस एस भी चंगी जदों इन्हां दा बादल परिवार दा अलायंस टुट गया फिर ये कहिंदे बीजेपी भी माड़ी आर एस एस भी माड़ी फिर ये सारा कुछ ही कही जांदे ये सानू किसी तरह का भी लकब देण तों पहलां ये अपने पीढ़ी थले छोटा जरूर फेरन अपने मंजी थले झाड़ा जिहड़ा छोटा जरूर फेरन कि हुण तक तां तुसीं अलायंस च रहे हो तो फिर तुसीं तरलो मछी हो रहे हो उन्हां नाल अलायंस करन वास्ते तो उल्टा तुसीं बयानबाजी कर रहे हो कई दादूवाल साहब कई ये भी गल्लां कहिंदे ने कि प्रधानगी दी बेशक दादूवाल साहब कोल नहीं होई कोई वड्डा बीजेपी फायदा लैण नूं फिरदी है दादूवाल तों देखो ये तो की उन्हां दा हो सकता की नहीं है मैनूं तां पता नहीं मैं तो एक धर्म प्रचारक आ धर्म प्रचार पहलां कीता अज कर रहा कल नूं भी करना मैं पहलां भी कहिंदा सी जदों प्रधान सी मैं जदों नहीं सी प्रधान मैं कह मैं उदों भी धर्म प्रचार कीता अज प्रधान आ तां अज भी कर रहा कल नूं नहीं होऊंगा तां भी करूँगा हुण भी देखो तुसीं साडी धर्म ना विरोध कहदा वा देखो मैं तो समझदा कि सगों मैनू मौका होर मिल गया इधर अं हरियाणा सिख गुरद्वारा प्रबंधक कमेटी का सहयोग करते रहेंगे मैनू पूरा इस गल का माण आ कि मेरी मुख सेवादारी दे समय हरियाणा कमेटी का वखरा कानूनी मानता का फैसला आया तो वो असी दिन रात मेहनत की लड़ाई लड़ी असी हरेक का दरवाजा जाके खड़काया बेस जे कानूनी लड़ाई लिए वड्डे वड्डे वकीलों का मुख्यमंत्री पंजाब का मुख्यमंत्री हरियाणा का असी सब नू कहा कि साडा हरियाणे के सिखां का हक बनता तो मैनू इस गल का माण आ कि हरियाणे के सिखां नू अपने गुरधामां की सेवा संभाल का हक असी लैके दिता वा अज मुख सेवादार नहीं है तो फिर की है दादूवाल दी अगली रणनीति की होगी अगली रणनीति की दादूवाल असी धर्म प्रचार कल नूं देखो असी 26 तरीक साहबजादियां दा शहीदी देने आ असी कुरू क्षेत्र की धरती जिहड़ा साडा एक्ट अनुसार हैड ऑफिस है गुरद्वारा साहब पातशाही छेवीं उत्थे अरदास करके तां उत्थे मीडिया दे रूबरू हो के असी धर्म प्रचार की लहर नूं होर प्रचंड करन जा रहे हां प्रचार तां पहलां ही कर रहे हां पर असी संगतां च जावांगे होर प्रचार प्रसार करांगे संगतां दे विच पतत पुणे नूं रोकण लई नशियां नूं रोकण वास्ते असी अपने अगे हरियाणा सिख गुरद्वारा प्रबंधक कमेटी दे प्लेटफार्म ते कम कर रहे सी गुरु घरां दे प्रबंध नूं सुचज्जा कीता प्रचार प्रसार कीता हुण असी संगतां दे सहयोग नाल संगतां च जा के असी संगतां दे विच जाके प्रचार प्रसार की लहर नूं कल्ले हरियाणे च ही नहीं पंजाब भी है राजस्थान है दिल्ली है देश विदेश मैं दुनिया के तकरीबन 20-25 मुल्कां च जाना तो हर जगह ते जाके की लगता है अमृतपाल नूं किस तरह वेखदे देखो असी पहली गल तो मैं ये कहां भी असी प्रचार प्रसार की लहर शुरू कर रहे हैं संगतां जिथे हुक्म लाउणगियां उत्थे असी हाजिर होवांगे जिथों तक भाई अमृतपाल सिंह की तुसीं गल की मैं पहलां भी कह चुका कि चंगे कम्मां की असी हरेक की शलाघा करदे नशियां तो रहत करना नौजवानां नूं अमृत छकाउणा गुरु दे लड़ लाउणा हुण किन्नियां देखो मौतां घटियां पंजाब दे अंदर किन्नियां रोज़ मौतां हो रहियां सी नशियां करके ते जे भाई अमृतपाल सिंह ने अमृत छका के नशियां तो रहत कीते नौजवानां नूं तां चंगी तुहानूं लगदा वी जिहड़ा काम नहीं ओह बाबे आखा मैं जां जिहड़े
वो प्रचारक नहीं कर सके जिहड़ा भाई अमृतपाल कर रहे। समा समा हुंदा वा, बहुत सारे जो देखो आपो अपने तरीके ना सारिया संपर्दावां संत महापुरश टकसाला चल रही ने, सारे आपो अपने तौर पर प्रचार प्रसार कर रहे हैं, कोई थोड़ा कोई बहुता योगदान पा रहा। कई बार लहर चल दियाँ, तुम देखो कदे संत मान सिंह भेवे वालियां दी किन्नी लहर सी, कदे संत दर्शन सिंह ढक्की वालियां दी लहर सी, कदे संत दलेर सिंह खेड़ी वालियां दी लहर सी, कदे संत ढड्डरियां वालियां दी लहर सी। प्रचार प्रसार कदे आपां देखो लगातार जिहड़ी आ समावां निभाईआं, किड्डे किड्डे समागम जिहड़े आ होए, अमृत संचार होए, अज भाई अमृतपाल सिंह कर रहे आ। गुरू कृपा करे, असीं तां कहिंदे वी इसे तरह गुरु साहब जिहड़े कृपा करके सेवा जिहड़ी आ प्रचार प्रसार दी लैंदे रहिंदे आ, ते चंगा काम कोई करे ਉਹਦੀ ਸ਼ਲਾਘਾ ਵੀ ਕੀਤੀ, ਮੈਂ ਪਹਿਲਾਂ ਵੀ ਕੀਤੀ, ਅੱਜ ਵੀ ਸਮਰਥਨ ਤਾਂ ਮੈਂ ਉਸੇ ਦਿਨ ਤੋਂ ਕਰ ਚੁੱਕਾ। ਉਹ ਅਕਾਲ ਤਖ਼ਤ ਸਾਹਿਬ 'ਤੇ ਅਮਰ ਛਕਣ ਲਈ ਲਗਾਏ ਆ, ਆਨੰਦਪੁਰ ਸਾਹਿਬ ਤਖ਼ਤ ਸਾਹਿਬ 'ਤੇ ਲਗਾਏ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਨੌਜਵਾਨਾਂ ਨੂੰ, ਤਾਂ ਮੈਂ ਤਾਂ ਆਪਣੇ ਫੇਸਬੁੱਕ ਪੇਜ 'ਤੇ ਵੀ ਪਵਾਇਆ ਬਕਾਇਦਾ ਉਹਨਾਂ ਦੀ ਸ਼ਲਾਘਾ ਕਿ ਇੰਨੇ ਨੌਜਵਾਨਾਂ ਨੂੰ ਅੰਮ੍ਰਿਤ ਛਕਾਇਆ, ਜਿਹੜਾ ਅਸੀਂ ਪਿਛਲੇ 28 ਸਾਲਾਂ ਤੋਂ ਪ੍ਰਚਾਰ ਪ੍ਰਸਾਰ ਇਸੇ ਗੁਰਦੁਆਰਾ ਦਾਦੂ ਸਾਹਿਬ ਤੋਂ ਸ਼ੁਰੂ ਕੀਤਾ ਸੀ ਦਮਦਮੀ ਟਕਸਾਲ 'ਚੋਂ ਵਿੱਦਿਆ ਪ੍ਰਾਪਤ ਕਰਨ ਤੋਂ ਬਾਅਦ, ਤਾਂ ਅੱਜ ਉਹੀ ਕੰਮ ਜਿਹੜਾ ਹੈਗਾ, ਅਸੀਂ ਕਿੰਨੇ ਸੈਂਕੜੇ ਅੰਮ੍ਰਿਤ ਸੰਚਾਰ ਕੀਤੇ, ਧਾਰਮਿਕ ਦੀਵਾਨ ਕੀਰਤਨ ਦਰਬਾਰ ਕੀਤੇ, ਅਤੇ ਅੱਜ ਜੇ ਭਾਈ ਅੰਮ੍ਰਿਤਪਾਲ ਸਿੰਘ ਵੀ ਕਰ ਰਿਹਾ ਤਾਂ ਸ਼ਲਾਘਾ ਵਾ, ਚੰਗੀ ਗੱਲ ਆ ਉਹ ਜਿਹੜਾ ਪ੍ਰਚਾਰ ਪ੍ਰਸਾਰ ਹੋ ਰਿਹਾ। ਇੱਕ ਪਿਛਲੇ ਦਿਨੀ ਬਿਆਨ ਆਉਂਦਾ ਜਿਹੜਾ ਬੈਂਚਾਂ ਨੂੰ ਲੈ ਕੇ, ਕਿ ਜਿਹੜੇ ਅੰਦਰ ਦਰਬਾਰ ਸਾਹਿਬ ਦੇ ਵਿੱਚ ਬੈਂਚ ਰੱਖੇ ਜਾਂਦੇ ਆ ਉਹਨੂੰ ਬਾਹਰ ਕੱਢਣਾ ਚਾਹੀਦਾ, ਤੁਹਾਨੂੰ ਕੀ ਲੱਗਦਾ? ਕਈ ਜਿਹੜੇ ਹੈਗੇ ਪ੍ਰਚਾਰਕਾਂ ਨੇ ਉਹਦਾ ਵਿਰੋਧ ਵੀ ਕੀਤਾ, ਤੁਹਾਨੂੰ ਤੁਹਾਡੇ ਅਨੁਸਾਰ ਕੀ ਵੇਖਦੇ ਹੋ? ਦੇਖੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਪਹਿਲਾਂ ਵੀ ਡਿਸੇਬਲ ਹੁੰਦੇ ਸੀਗੇ, ਬਿਮਾਰ ਅਤੇ ਬਜ਼ੁਰਗ ਪਹਿਲਾਂ ਵੀ ਸੀ, ਪਰ ਗੁਰੂ ਘਰ ਦੇ ਅੰਦਰ ਕਦੇ ਕੁਰਸੀਆਂ ਮੇਜ਼ ਸਟੂਲ ਬੈਂਚ ਨਹੀਂ ਸੀ ਲੱਗੇ। ਇਹ ਜਿਹੜੀ ਮਨਮਤ ਆ ਇਹ ਸਾਡੇ ਗੁਰੂ ਘਰਾਂ ਦੇ ਵਿੱਚ ਸੋਪਲੇ ਜਿਸ ਦਾਖਲ ਹੋ ਗਈ, ਜਿਹਨੂੰ ਰੋਕਿਆ ਨਹੀਂ ਗਿਆ। ਮੈਂ ਸਮਝਦਾ ਕਿ ਤਖ਼ਤ ਸਾਹਿਬਾਨਾਂ ਦੇ ਜਥੇਦਾਰਾਂ ਸਾਡੀਆਂ ਸ਼੍ਰੋਮਣੀ ਸੰਸਥਾਵਾਂ ਇੱਧਰ ਨੂੰ ਧਿਆਨ ਨਹੀਂ ਦਿੱਤਾ, ਇਹ ਉਦੋਂ ਹੀ ਰੋਕਣਾ ਚਾਹੀਦਾ ਸੀ। ਫਿਰ ਹੁਕਮਨਾਮਾ ਜਾਰੀ ਹੋਇਆ 2013 'ਚ ਇਹਨਾਂ ਨੂੰ ਉਠਾਉਣ ਵਾਸਤੇ, ਪਰ ਉਹ ਲਾਗੂ ਨਹੀਂ ਹੋ ਸਕਿਆ। ਅਤੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਲਾਗੂ ਕਰਨ ਲਈ ਅਪੀਲ ਕਰ ਰਹੇ, ਅਸੀਂ ਵੀ ਅਪੀਲ ਕਰਦੇ ਹਾਂ, ਪਰ ਉਹਨੂੰ ਗੁਰਮਰਿਆਦਾ ਨੂੰ ਲਾਗੂ ਕਰਨ ਦਾ ਤਰੀਕਾ ਵੀ ਗੁਰਮਰਿਆਦਾ ਦਾ ਹੋਣਾ ਚਾਹੀਦਾ। ਉਹਨਾਂ ਬੈਂਚਾਂ ਸਟੂਲਾਂ ਸੋਫਿਆਂ ਨੂੰ ਵਾੜ ਕੱਢ ਕੇ ਸਾੜ ਦੇਣਾ, ਉਹਨਾਂ ਨੂੰ ਭੰਨ ਦੇਣਾ, ਤੋੜ ਦੇਣਾ, ਇਹ ਠੀਕ ਨਹੀਂ। ਮੈਂ ਅਪੀਲ ਕੀਤੀ ਹੈ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਸਾਥੀਆਂ ਨੂੰ, ਮੈਨੂੰ ਪੂਰੀ ਆਸ ਆ ਕਿ ਉਹ ਮੰਨਣਗੇ ਵੀ, ਅਤੇ ਅਗਾਂਹ ਐਸੀ ਘਟਨਾ ਵੀ ਨਹੀਂ ਕਿਤੇ ਵਾਪਰੀ ਕਿ ਗੁਰੂ ਘਰ ਦੀ ਪ੍ਰੋਪਰਟੀ ਆ, ਸੰਗਤਾਂ ਦਾ ਮੱਥਾ ਟੇਕਿਆ 10-10 ਰੁਪਏ ਜਿਹੜਾ, ਉਹਦੇ ਤੋਂ ਇਹ ਚੀਜ਼ਾਂ ਆਈਆਂ ਨੇ। ਗੁਰੂ ਘਰ ਦੇ ਅੰਦਰੋਂ ਕੱਢ ਕੇ ਦਫ਼ਤਰ 'ਚ ਕਮਰੇ 'ਚ ਲਾਏ ਜਾ ਸਕਦੇ ਆ, ਜੇ ਗੁਰੂ ਘਰ 'ਚ ਨਹੀਂ ਲੋੜ ਕਿਸੇ ਲੋੜਵੰਦ ਨੂੰ ਦਾਨ ਕੀਤੇ ਜਾ ਸਕਦੇ ਆ, ਪਰ ਇਹ ਗੁਰਦੁਆਰੇ ਦੀ ਪ੍ਰੋਪਰਟੀ ਨੂੰ ਇਸ ਤਰ੍ਹਾਂ ਸਾੜਨਾ ਜਾਂ ਭੰਨਣਾ ਇਹ ਠੀਕ ਨਹੀਂ। ਇਹਨੂੰ ਲੋਕ ਤਾਲੇਬਾਨੀ ਤਰੀਕਾ ਜਿਹੜਾ ਉਹ ਦੇਖਦੇ ਆ। ਗੁਰਮਰਿਆਦਾ ਲਾਗੂ ਹੋਣੀ ਚਾਹੀਦੀ, ਗੁਰਮਰਿਆਦਾ ਦੇ ਤਰੀਕੇ ਨਾਲ, ਅਤੇ ਜਿਹੜੇ ਬਜ਼ੁਰਗ ਜਾਂ ਬਿਮਾਰ ਨੇ ਜੀ ਉਹਨਾਂ ਦੀ ਸਹੂਲਤ ਲਈ ਬਦਲਵੇਂ ਪ੍ਰਬੰਧ ਹੋਣੇ ਚਾਹੀਦੇ ਆ, ਵੀ ਗੁਰੂ ਦੀ ਮਰਿਆਦਾ ਨੂੰ ਠੇਸ ਨਾ ਲੱਗੇ, ਅਤੇ ਉਹਨਾਂ ਨੂੰ ਵੀ ਸਹੂਲਤ ਜਿਹੜੀ, ਜਿਹੜੇ ਗੁਰੂ ਘਰ ਵਿੱਚ ਆਉਂਦੇ ਆ ਉਹਨਾਂ ਨੂੰ ਇਹ ਸਹੂਲਤ ਜਿਹੜੀ ਆ ਪ੍ਰਾਪਤ ਹੋਵੇ। ਉਹ ਦਰਬਾਰ ਤੋਂ ਬਾਹਰ ਬਰਾਂਡਿਆਂ 'ਚ ਹੋ ਸਕਦੀ ਆ, ਜਾਂ ਦਰਬਾਰ ਦੇ ਵਿੱਚ ਹੀ ਆਲੇ ਦੁਆਲੇ ਖਾਲੀ ਬਣਾਈ ਜਾ ਸਕਦੀ ਆ ਕਿ ਉਹ ਹੇਠਾਂ ਲੱਤਾਂ ਲਮਕਾ ਕੇ ਵਿੱਚ ਬੈਠ ਸਕਦੇ। ਮੈਂ ਵਿਦੇਸ਼ਾਂ 'ਚ ਕਈ ਗੁਰਦੁਆਰਿਆਂ 'ਚ ਦੇਖਿਆ ਉਹਨਾਂ ਨੇ ਦਰਬਾਰ ਦੇ ਕੰਧ ਦੇ ਨਾਲ ਨਾਲ ਖਾਲੀ ਬਣਾ ਦਿੱਤੀ, ਥੋੜ੍ਹੀ ਜਗ੍ਹਾ ਛੱਡ ਕੇ ਬੈਠਣ ਲਈ ਅੱਗੇ ਖਾਲੀ ਬਣਾ ਦਿੱਤੀ, ਉਹਦੇ 'ਚ ਲੱਤਾਂ ਲਮਕਾਓ ਅਤੇ ਆਰਾਮ ਨਾਲ ਸੰਗਤ ਦੇ ਬਰਾਬਰ ਬੈਠ ਜਾਓ। ਸੋ ਇਸ ਤਰ੍ਹਾਂ ਦਾ ਕੋਈ ਬਦਲਵੇਂ ਪ੍ਰਬੰਧ ਹੋ ਜਾਣੇ ਚਾਹੀਦੇ ਬਜ਼ੁਰਗਾਂ ਅਤੇ ਬਿਮਾਰਾਂ ਵਾਸਤੇ, ਪਰ ਗੁਰੂ ਘਰ ਦੇ ਵਿੱਚ ਜਿਹੜੀ ਗੁਰਮਰਿਆਦਾ, ਗੁਰੂ ਦੇ ਮਾਣ ਸਤਿਕਾਰ ਤੋਂ ਵੱਡਾ ਕੁਛ ਨਹੀਂ ਆ। ਤਾਂ ਹੀ ਆ ਦੇਖੋ, ਮੈਂ ਚਾਹੁੰਦਾ ਤਾਂ ਮੈਂ ਕਹਿ ਦਿੰਦਾ ਠੀਕ ਆ ਜੀ, ਮੈਂ ਪੈਟਰਨ ਬਣ ਜਾਂਦਾ ਜੀ, ਮੈਂ ਸਰਪ੍ਰਸਤ ਬਣ ਜਾਂਦਾ, ਪਰ ਇਹ ਗੁਰੂ ਦੀ ਜਗ੍ਹਾ ਦੇਖ ਕੇ ਕਿ ਜਿਹੜੇ ਸਰਪ੍ਰਸਤ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਗੁਰੂ ਹੁੰਦੇ ਆ, ਗੁਰੂ ਗ੍ਰੰਥ ਸਾਹਿਬ ਗੁਰਦੁਆਰਾ ਸਾਹਿਬ ਦੇ, ਅਤੇ ਇਸ ਕਾਰਨ ਗੁਰਦੁਆਰੇ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਆ, ਕੋਈ ਵਿਅਕਤੀ ਨਹੀਂ ਆ। ਗੁਰਮਰਿਆਦਾ ਨੂੰ ਮੂਹਰੇ ਰੱਖ ਕੇ ਮੈਂ ਇਸ ਜਿਹੜਾ ਅਹੁਦਾ ਸੀ ਇਸ ਨੂੰ ਪਾਸੇ ਕੀਤਾ, ਅਤੇ ਇਸੇ ਕਰਕੇ ਮੈਂ ਇਹ ਕਹਿ ਰਿਹਾ ਕਿ ਗੁਰੂ ਦੇ ਸਤਿਕਾਰ ਨਾਲੋਂ ਸਾਨੂੰ ਕੋਈ ਵੱਡਾ ਨਹੀਂ। ਕੀ ਲੱਗਦਾ ਸਮਾਂ ਸੀਮਤ ਦਾਦੂ ਵਾਲ ਸਾਹਿਬ, ਕੀ ਲੱਗਦਾ ਕਿ ਪਹਿਲਾਂ ਅੰਮ੍ਰਿਤਪਾਲ ਜਦੋਂ ਬਿਆਨ ਦੇ ਦਿੰਦਾ ਤਾਂ ਬਾਅਦ ਦੇ ਵਿੱਚ ਉਹਨੂੰ ਬੇਸ਼ੱਕ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਹੁਣ ਉਹਨੂੰ ਲਾਗੂ ਕਰ ਦਿੰਦੇ ਨੇ, ਪਹਿਲਾਂ ਵੀ ਲਾਗੂ ਕੀਤੇ ਜਾ ਸਕਦੇ ਆ ਨਾ? ਨਹੀਂ ਨਹੀਂ, ਦੇਖੋ ਇਹ ਹੁਕਮਨਾਮਾ ਸਾਹਿਬ ਤਾਂ 2013 ਦਾ ਲਾਗੂ ਹੋਇਆ ਜਾਰੀ ਹੋਇਆ ਵਾ, ਲਾਗੂ ਨਹੀਂ ਹੋ ਸਕਿਆ। ਹੁਣ ਸਾਰਿਆਂ ਦਾ ਧਿਆਨ ਖਿੱਚਿਆ ਗਿਆ ਹੁਣ ਉਹਨੂੰ ਲਾਗੂ ਕਰਨ, ਹੁਣ ਜਥੇਦਾਰ ਅਕਾਲ ਤਖ਼ਤ ਸਾਹਿਬ ਵੀ, ਬਾਕੀ ਤਖ਼ਤਾਂ ਦੇ ਜਥੇਦਾਰ ਵੀ, ਸੰਤ ਮਹਾਂਪੁਰਸ਼ ਸੰਪਰਦਾਵਾਂ, ਰਾਗੀ ਢਾਡੀ ਪ੍ਰਚਾਰਕ, ਸਾਡਾ ਸਭ ਦਾ ਹੀ ਫਰਜ਼ ਬਣਦਾ ਕਿ ਅਸੀਂ ਜਿਹੜੀ ਅਕਾਲ ਤਖ਼ਤ ਸਾਹਿਬ ਤੋਂ ਗੁਰਮਰਿਆਦਾ ਅਨੁਸਾਰ ਸਾਨੂੰ ਕੋਈ ਹੁਕਮ ਆਉਂਦਾ ਉਹਨੂੰ ਅਸੀਂ ਸਿਰ ਮੱਥੇ ਮੰਨਣਾ, ਜੋ ਵੀ ਨਿਰਪੱਖ ਹੁਕਮ ਆਉਂਦਾ ਉਹਨੂੰ ਮੰਨਣਾ। ਜਿੱਥੇ ਪੱਖਪਾਤ ਵਾਲੀ ਗੱਲ ਆ ਜਾਂ ਗੁਰ ਸਿਧਾਂਤ ਤੋਂ ਪਾਸੇ ਦੀ ਗੱਲ, ਉਹਨੂੰ ਅਸੀਂ ਨਹੀਂ ਮੰਨਦੇ। ਸੌਦਾ ਸਾਧ ਦਾ ਮਾਫੀਨਾਮਾ ਆਇਆ ਸੀ, ਅਸੀਂ ਨਹੀਂ ਮੰਨਿਆ, ਬਦਲਣਾ ਪਿਆ ਉਹਨਾਂ ਨੂੰ। ਪਰ ਜਿੱਥੇ ਨਿਰਪੱਖ ਫੈਸਲੇ ਆਉਂਦੇ ਆ, ਗੁਰ ਸਿਧਾਂਤ ਅਨੁਸਾਰ ਆਉਂਦੇ ਆ,
ਉਹਨੂੰ ਆਪਾਂ ਸਾਰਿਆਂ ਨੇ ਨਤਮਸਤਕ ਹੋ ਕੇ ਮੰਨਿਆ। ਤੁਸੀਂ ਦਾਦੂ ਸਾਹਿਬ ਸਵਾਲ ਦੇ ਵਿੱਚੋਂ ਸਵਾਲ ਆ ਗਿਆ, ਤੁਸੀਂ ਸਿਰਸਾ ਸਾਹਿਬ ਦੀ ਗੱਲ ਕੀਤੀ, ਤੁਸੀਂ ਵਿਰੋਧ ਕੀਤਾ ਇਸ ਚੀਜ਼ ਦਾ ਬਈ ਜਿਹੜੇ ਬੰਦੀ ਸਿੰਘ ਨੇ ਟਾਈਮ ਤੋਂ ਰਿਹਾਈ ਨਹੀਂ ਹੋਏ, ਤੁਸੀਂ ਉਹਨਾਂ ਨੂੰ ਤਾਂ ਰਿਹਾ ਨਹੀਂ ਕਰ ਰਹੇ, ਉਹਨਾਂ ਤੋਂ ਪਰੋਲਾਂ ਨਹੀਂ ਦਿੱਤੀਆਂ ਜਾ ਰਹੀਆਂ, ਜਿਹੜਾ ਇਨਸਾਨ ਬਲਾਤਕਾਰੀ ਹੈ ਨਪੁੰਸਕ ਬਣਾਉਂਦਾ ਉਹਨੂੰ ਤੁਸੀਂ ਤਿੰਨ ਤਿੰਨ ਵਾਰੀ ਪਰੋਲਾਂ ਦਿੱਤੀਆਂ? ਦੇਖੋ, ਜਦੋਂ ਪਹਿਲੀ ਵਾਰ ਉਹਨੂੰ ਪੈਰੋਲ ਦਿੱਤੀ ਗਈ ਸੀ, ਮੈਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ 'ਚ ਮਤਾ ਪਾਸ ਕਰਕੇ ਅਤੇ ਮੁੱਖ ਮੰਤਰੀ ਸਾਹਿਬ ਹਰਿਆਣਾ ਨੂੰ ਜਾ ਕੇ ਮੰਗ ਪੱਤਰ ਦਿੱਤਾ, ਆਪਣਾ ਰੋਸ ਜਤਾਇਆ ਸੀਗਾ ਕਿ ਇਹ ਜਿਹੜਾ ਬਲਾਤਕਾਰੀ ਅਤੇ ਕਾਤਲ ਜਿਹਦੇ ਅੱਡੇ ਜਿਹੜੇ ਡੇਰੇ ਆ ਉਹ ਅੱਤਵਾਦ ਦੇ ਅੱਡੇ ਆ, ਉੱਥੋਂ RDX ਵਗੈਰਾ ਇਹੋ ਜਿਹਾ ਸਫੋਟਕ ਸਮੱਗਰੀ ਕਾਰਾਂ 'ਚ ਭਰ ਕੇ ਅਤੇ ਮੋੜ ਬੰਬ ਧਮਾਕਾ ਹੋਇਆ, ਬੰਬ ਬਲਾਸਟ, ਪੰਜਾਬ ਪੁਲਿਸ ਦੀ ਰਿਪੋਰਟ ਕਹਿੰਦੀ ਕਿ ਸਾਰਾ ਕੁਛ ਸਰਸੇ ਡੇਰੇ 'ਚ ਤਿਆਰ ਹੋਇਆ। ਵੀ ਇਹੋ ਜਿਹੇ ਬੰਦੇ ਨੂੰ ਤੁਸੀਂ ਜਿਹੜਾ ਜਿਹੜਾ ਆਪਣੇ ਸੇਵਾਦਾਰਾਂ ਦੇ ਕਤਲ ਕਰਦਾ, ਨਪੁੰਸਕ ਬਣਾਉਂਦਾ, ਔਰ ਇਹ ਕੋਈ ਇਲਜ਼ਾਮ ਨਹੀਂ ਹੈ, ਕੋਰਟ ਨੇ ਸਿੱਧ ਕੀਤੇ, ਸਜ਼ਾ ਹੋਈ ਹੈ, ਸੁਨਾਰੀਆ ਜੇਲ੍ਹ 'ਚ ਬੈਠਾ, ਵੀ ਉਹਨੂੰ ਤੁਸੀਂ ਪਰੋਲ ਜਿਹੜੀ ਆ ਉਹ ਖਤਰੇ ਤੋਂ ਖਾਲੀ ਨਹੀਂ, ਉਹ ਬਾਹਰ ਆ ਕੇ ਕੁਛ ਵੀ ਕਰ ਸਕਦਾ। ਅਤੇ ਅਸੀਂ ਇਹਦਾ ਵਿਰੋਧ ਜਤਾਇਆ ਸੀ, ਰੋਸ ਜਤਾਇਆ, ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਅਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਲੈਟਰ ਲਿਖਿਆ, ਮੁੱਖ ਮੰਤਰੀ ਸਾਹਿਬ ਨੂੰ ਵੀ ਲਿਖਿਆ, ਅਤੇ ਹਰ ਮੋਰਚੇ ਹਰ ਮੁਜ਼ਾਹਰੇ ਦੇ ਵਿੱਚ ਅਸੀਂ ਹਰ ਧਰਨੇ 'ਚ ਸ਼ਾਮਿਲ ਹੋਏ ਹਾਂ ਕਿ ਬੰਦੀ ਸਿੰਘ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਰਿਹਾਅ ਹੋਣੇ ਚਾਹੀਦੇ। ਰਾਜੀਵ ਗਾਂਧੀ ਦੇ ਕਾਤਲ ਰਿਹਾਅ ਹੋ ਗਏ, ਉਹ ਪ੍ਰਾਈਮ ਮਿਨਿਸਟਰ ਸੀ, ਔਰ ਫਿਰ ਆਪਣਾ ਵਿਲਕਸ ਬਾਨੋ ਵਾਲੇ ਜਿਹੜੇ ਸੀ ਉਹ ਰਿਹਾਅ ਕਰ ਦਿੱਤੇ, ਨਾਲੇ ਇਹਨਾਂ ਨੇ ਤਾਂ ਕੋਈ ਇਹੋ ਜਿਹੇ ਕੋਈ ਕਰਮ ਨਹੀਂ ਕੀਤੇ, ਇਹ ਤਾਂ ਜਿਹੜੇ ਹਾਲਾਤਾਂ ਦੇ ਵਿੱਚੋਂ ਪੈਦਾ ਹੋਏ, ਜਦੋਂ ਸਾਡੇ ਅਕਾਲ ਤਖਤ ਸਾਹਿਬ 'ਤੇ ਹੁਕਮ ਹਮਲਾ ਹੋਇਆ ਤੋਪਾਂ ਟੈਂਕਾਂ ਨਾਲ, ਸਿੱਖਾਂ ਦੀਆਂ ਸ਼ਹਾਦਤਾਂ ਹੋਈਆਂ ਸ਼ਰਧਾਲੂਆਂ ਦੀਆਂ, ਉਸ ਵੇਲੇ ਹਾਲਾਤਾਂ ਤੋਂ ਇਹਨਾਂ ਦੇ ਹੱਥ ਜਿਹੜੇ ਸੀ ਇਹ ਚੰਗੇ ਘਰਾਂ ਦੇ ਸੀ, ਇਹ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਦੇ ਨਹੀਂ ਸੀ, ਇਹ ਅਪਰਾਧਕ ਪਿਛੋਕੜ ਦੇ ਨਹੀਂ ਸੀ, ਇਹਨਾਂ ਦੇ ਹੱਥ 45 ਤੋਂ 47 ਦੇ ਗਏ, ਅਤੇ ਹੁਣ ਇਹਨਾਂ ਨੇ ਕਾਨੂੰਨ ਅਨੁਸਾਰ ਸਜ਼ਾਵਾਂ ਵੀ ਭੁਗਤ ਲਈਆਂ, ਇਸ ਕਰਕੇ ਇਹਨਾਂ ਦੀ ਰਿਹਾਈ ਬਣਦੀ। ਬਹੁਤ ਸਾਰੀਆਂ ਰਿਹਾਈਆਂ ਹੋਈਆਂ ਵੀ ਮੈਂ ਇੱਕ ਤੁਹਾਨੂੰ ਸਵਾਲ ਤੋਂ ਪਹਿਲਾਂ ਦੱਸ ਦਿਆਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਦੀ ਸਰਕਾਰ ਵੇਲੇ ਭਾਈ ਦਇਆ ਸਿੰਘ ਲਾਹੌਰੀਆ, ਭਾਈ ਲਾਲ ਸਿੰਘ ਅਕਾਲਗੜ੍ਹ, ਭਾਈ ਹਰਨੇਕ ਸਿੰਘ ਭਾਪੂ, ਕਿੰਨੇ ਸਿੰਘ ਜਿਹੜੇ ਆ ਉਹ ਰਿਹਾਅ ਹੋਏ ਆ, ਕਿੰਨੀਆਂ ਜੇਲ੍ਹ ਤਬਦੀਲੀਆਂ ਹੋਈਆਂ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ, ਗੁਰਦੀਪ ਸਿੰਘ ਖੈੜਾ ਦੀ, ਉਹਨਾਂ ਦੀਆਂ ਰਿਹਾਈਆਂ ਲਈ ਅਸੀਂ ਸਾਰੀ ਕੌਮ ਜਦੋਂ ਜਦ ਕਰ ਰਹੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੁਣ ਫਾਰਮ ਦਸਖਤੀ ਮੁਹਿੰਮ ਚਲਾਈ ਆ, ਮੈਂ ਉਹਦੀ ਸ਼ਲਾਘਾ ਵੀ ਕੀਤੀ ਅਤੇ ਫਾਰਮ ਵੀ ਭਰਿਆ ਕਿ ਬਕਾਇਦਾ ਜਿਹੜਾ ਹੈਗਾ, ਬਹੁਤ ਚੰਗੀ ਗੱਲ ਆ, ਭਾਵੇਂ ਦੇਰ ਆਏ ਦਰੁਸਤ ਆਏ, ਜਦੋਂ ਸਰਕਾਰ ਸੀ ਅਕਾਲੀ ਦਲ ਦੀ ਉਦੋਂ ਨਹੀਂ ਇਹਨਾਂ ਕੀਤਾ, ਪਰ ਜੇ ਹੁਣ ਵੀ ਕੀਤਾ ਵਾ, ਚਲੋ ਦੇਰ ਆਏ ਦਰੁਸਤ ਆਏ, ਮੈਂ ਸ਼ਲਾਘਾ ਕੀਤੀ ਵੀ ਇਹ ਬੰਦੀ ਸਿੰਘਾਂ ਦੀ ਰਿਹਾਈ ਲਈ ਸੰਘਰਸ਼ ਜਿਹੜਾ। ਇੱਕ ਤੁਸੀਂ ਦਾਦੂ ਜ਼ਿੰਮੇਵਾਰ ਅਹੁਦੇ ਤੇ ਪ੍ਰਧਾਨ ਸੀ ਹਰਿਆਣਾ ਗੁਰਦੁਆਰਾ ਕਮੇਟੀ ਦੇ, ਬਹੁਤ ਵੱਡੀ ਸੰਸਥਾ ਸੀ, ਲੱਗਦਾ ਕਿ ਤੁਸੀਂ ਠੋਕ ਕੇ ਗੱਲ ਕਹੀ ਹੁੰਦੀ ਕਿ ਅਸੀਂ ਇਹਦਾ ਵਿਰੋਧ ਵੀ ਕਰਾਂਗੇ ਜੇ ਤੁਸੀਂ ਜਿਹੜਾ ਹੈਗਾ ਬੰਦੀ ਸਿੰਘ ਦੀ ਰਿਹਾਈ ਕਰੋ, ਕਿਉਂ ਨਹੀਂ ਕਰ ਰਹੇ, ਕਿਉਂ ਮਾਮਲਾ ਪੈਂਡਿੰਗ ਹੈ, ਤੁਸੀਂ ਗੱਲ ਕੀਤੀ? ਦੇਖੋ, ਸਰਕਾਰ ਨੇ ਮੰਨਣਾ ਜਾਂ ਨਾ ਮੰਨਣਾ, ਜਿਹੜੀ ਸਾਡੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਹਮਣੇ ਆਟੇ 'ਚ ਲੂਣਨੀ ਆ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਸਾਹਮਣੇ ਕੁਛ ਵੀ ਨਹੀਂ, ਛੋਟੀ ਅਜੇ ਤਾਂ ਸਟੈਬਲਿਸ਼ ਹੋ ਰਹੀ ਆ, ਜਦੋਂ ਵੱਡੀਆਂ ਕਮੇਟੀਆਂ ਦਾ ਅਜੇ ਤੱਕ ਨਹੀਂ ਮੰਨਿਆ ਗਿਆ, ਅਤੇ ਇੱਕ ਛੋਟੀ ਜਿਹੀ ਕਮੇਟੀ ਦਾ ਕੀ ਮੰਨਿਆ ਜਾਣਾ ਸੀਗਾ, ਤੁਸੀਂ ਦੱਸੋ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਦੇ ਹਰ ਪ੍ਰੋਗਰਾਮ ਦਾ ਆਗਾਜ਼ ਉਹ ਕਰਦੇ, ਪ੍ਰਬੰਧ ਕਰਦੇ, ਜੇ ਲਾਲ ਕਿਲੇ 'ਤੇ ਕੀਤਾ ਤਾਂ ਵੀ, ਹੁਣ ਜੇ ਸਾਹਿਬਜ਼ਾਦਿਆਂ ਦਾ ਹੋ ਰਿਹਾ ਉਹ ਵੀ ਉਹੀ ਕਰ ਰਹੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੰਨਾ ਚਿਰ ਅਲਾਇੰਸ 'ਚ ਸ਼੍ਰੋਮਣੀ ਅਕਾਲੀ ਦਲ ਰਿਹਾ ਵਾ, ਅਤੇ ਜੇ ਉਹਨਾਂ ਦੀ ਨਹੀਂ ਮੰਨੀ ਗਈ ਤਾਂ ਇੱਕ ਸਾਡੀ ਛੋਟੀ ਜਿਹੀ ਕਮੇਟੀ ਦਾ ਕੀ ਮੰਨਣਾ? ਪਰ ਅਸੀਂ ਆਪਣਾ ਫਰਜ਼ ਅਦਾ ਕੀਤਾ, ਅਸੀਂ ਬਕਾਇਦਾ ਮਤਾ ਪਾਸ ਕਰਕੇ ਮੰਗ ਪੱਤਰ ਦਿੱਤਾ ਮੁੱਖ ਮੰਤਰੀ ਸਾਹਿਬ ਹਰਿਆਣਾ ਨੂੰ ਵੀ ਅਤੇ ਪ੍ਰਧਾਨ ਮੰਤਰੀ ਸਾਹਿਬ ਭਾਰਤ ਨੂੰ ਵੀ। ਦਦੂਲਾਲ ਸਾਹਿਬ, ਸਵਾਲ ਮੇਰਾ ਲਾਸਟ ਹੈ ਤੁਹਾਨੂੰ, ਬੇਅਦਬੀ ਵਾਲੇ ਮਸਲੇ ਨੂੰ, ਬਹਿਬਲ ਕਲਾਂ ਗੋਲੀ ਕਾਂਡ ਨੂੰ ਤਕਰੀਬਨ 7 ਸਾਲਾਂ ਤੋਂ ਜ਼ਿਆਦਾ ਸਮਾਂ ਬੀਤ ਚੁੱਕਿਆ, ਤੁਸੀਂ ਹੁਣ ਬਹਿਬਲ ਕਲਾਂ ਗਏ ਹੋ, ਕਿਉਂਕਿ ਪਿਛਲੇ ਵਾਰ ਕਿੰਨੇ ਵਾਰੀ ਪ੍ਰੋਗਰਾਮ ਦਿੱਤਾ ਗਿਆ? ਮੈਂ ਬਕਾਇਦਾ ਉੱਥੇ ਜਦੋਂ ਇਹ ਮੋਰਚਾ ਸ਼ੁਰੂ ਹੋਇਆ ਉਸ ਵੇਲੇ ਵੀ ਗਿਆ, ਸਮਰਥਨ ਆ ਮੇਰੇ ਵੱਲੋਂ, ਔਰ ਮੈਂ ਕਿੰਨੀ ਵਾਰ ਉੱਥੇ ਬਹਿਬਲ ਵੀ ਜਾ ਕੇ ਆਇਆ, ਬਰਗਾੜੀ ਵੀ ਜਾ ਕੇ ਆਇਆ। ਇਸ ਤੋਂ ਇਲਾਵਾ ਵੀ ਜੇ ਕਿਤੇ ਕੋਈ ਮੋਰਚਾ ਜਾਂ ਕੋਈ ਮੁਜ਼ਾਹਰਾ ਬਰਗਾੜੀ ਬੇਅਦਬੀ ਕਾਂਡ ਦੇ ਇਨਸਾਫ਼ ਲਈ, ਤਾਂ ਉੱਥੇ ਬਕਾਇਦਾ ਆਪਣਾ ਫਰਜ਼, ਮੈਂ ਕਿਸੇ 'ਤੇ ਅਹਿਸਾਨ ਨਹੀਂ ਕੀਤਾ ਕਿ ਜਥੇਬੰਦੀ ਜਾਂ ਕੋਈ ਵੀ ਉਹ ਕਰ ਰਹੇ ਆ, ਅਤੇ ਮੇਰਾ ਇਹ ਫਰਜ਼ ਆ, ਮੈਂ ਆਪਣੇ ਫਰਜ਼ ਨੂੰ, ਹਾਂ ਕਈ ਜਗ੍ਹਾ 'ਤੇ ਨਹੀਂ ਪੁੱਜ ਸਕਿਆ ਹੋਊਂਗਾ ਸਮੇਂ ਦੇ ਹਾਲਾਤਾਂ ਅਨੁਸਾਰ, ਕਿਉਂਕਿ ਹਰ ਜਗ੍ਹਾ 'ਤੇ ਪੁੱਜਣਾ ਵੀ ਔਖਾ ਹੁੰਦਾ, ਪਰ ਮੈਂ ਹਰ ਜਗ੍ਹਾ ਦੇ ਉੱਤੇ ਜਿੱਥੇ ਵੀ ਕੋਈ ਇਨਸਾਫ਼ ਦੀ ਚਿਣਕ ਫੁੱਟੀ ਹੈ, ਇਨਸਾਫ਼ ਦੀ ਆਵਾਜ਼ ਬੁਲੰਦ ਹੋਈ ਹੈ, ਬਲਜੀਤ ਸਿੰਘ ਦਾਦੂਵਾਲ ਨੇ ਉਹਦਾ ਪੂਰਾ ਸਮਰਥਨ ਕੀਤਾ, ਅਤੇ ਅੱਜ ਵੀ ਕਰਦਾ, ਚਾਹੇ ਉਹ ਬਹਿਬਲ ਹੈ ਚਾਹੇ ਬਰਗਾੜੀ ਹੈ, ਉਹਦੇ ਇਨਸਾਫ਼ ਲਈ ਜਿੰਨਾ ਚਿਰ ਪੂਰਾ ਇਨਸਾਫ਼ ਨਹੀਂ ਹੋ ਜਾਂਦਾ ਸਾਡੀ ਕੌਮ ਦਾ ਸੰਘਰਸ਼ ਜਾਰੀ ਹੈ। ਇਨਸਾਫ਼ ਮਿਲੂਗਾ ਕਿ ਨਹੀਂ ਮਿਲੂਗਾ?
ਅਸੀਂ ਹਮੇਸ਼ਾ ਆਸਵੰਦ ਰਹੇ ਹਾਂ। ਦੇਖੋ 84 ਦਾ ਇਨਸਾਫ ਪੂਰਾ, 84 ਦੇ ਕਤਲੇਆਮ ਦਾ ਅੱਜ ਤੱਕ ਨਹੀਂ ਹੋਇਆ, ਪਰ ਪਿੱਛੇ ਜੇ ਸੱਜਣ ਕੁਮਾਰ ਨੂੰ ਜੇਲ੍ਹ ਹੋਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਰਕਾਰ ਵੇਲੇ, ਕਾਂਗਰਸ ਦੇ ਰਾਜ ਵੇਲੇ ਨਹੀਂ, ਸਗੋਂ 10 ਸਾਲ ਸਾਡਾ ਸਿੱਖ ਪ੍ਰਧਾਨ ਮੰਤਰੀ ਰਿਹਾ। ਪਿਛਲੇ ਦਿਨੀ ਮਜੀਠੀਆ ਕਹਿੰਦੇ, ਵਿਕਰਮ ਸਿੰਘ ਮਜੀਠੀਆ ਦਾ ਕਹਿਣਾ ਸੀ ਕਿ ਕਹਿੰਦੇ ਸਾਰੇ ਚਲਾਨ ਕੋਰਟ ਦੇ ਵਿੱਚ ਪੇਸ਼ ਹੋ ਚੁੱਕੇ ਨੇ। ਦੇਖੋ ਸਿੱਖ ਪ੍ਰਧਾਨ ਮੰਤਰੀ ਦੇ ਵੇਲੇ ਵੀ ਸਗੋਂ ਉਨੇ ਸਾਡੇ ਸਿੱਖਾਂ ਦੇ ਕੰਮ ਨਹੀਂ ਹੋਏ ਜਿਹੜੇ ਸਗੋਂ ਨਰਿੰਦਰ ਮੋਦੀ ਦੀ ਸਰਕਾਰ ਵੇਲੇ ਹੋਏ ਆ। ਪਰ ਅਸੀਂ ਫਿਰ ਵੀ ਕਹਿੰਦੇ ਹਾਂ ਵੀ ਪੂਰਾ ਇਨਸਾਫ ਨਾ 84 ਦਾ ਹੋਇਆ ਨਾ ਬਰਗਾੜੀ ਦਾ ਹੋਇਆ, ਭਾਵੇਂ ਕਿ ਅਣਪਛਾਤੀ ਪੁਲਿਸ ਪਛਾਣੀ ਗਈ, 3 ਕੇਸਾਂ ਦਾ ਚਲਾਨ ਵੀ ਪੇਸ਼ ਹੋ ਗਿਆ, ਬਹਿਬਲ ਅਤੇ ਕੋਟਕਪੂਰੇ ਦਾ ਬਾਕੀ ਆ, ਪਰ ਇਹਦਾ ਇਨਸਾਫ ਸਾਨੂੰ ਮਿਲਣਾ। ਅਸੀਂ ਆਸਵੰਦ ਆ, ਹਮੇਸ਼ਾ ਹੀ ਕਾਨੂੰਨ ਤੋਂ ਆਸ ਰੱਖਦੇ ਹਾਂ ਕਿ ਜਿਸ ਦੇਸ਼ ਦੀ ਆਜ਼ਾਦੀ ਲਈ ਅਸੀਂ ਲੜੇ ਹਾਂ, ਕੁਰਬਾਨੀਆਂ ਕੀਤੀਆਂ, ਫਾਂਸੀਆਂ ਅਸੀਂ ਲਈਆਂ, ਕਾਲੇ ਪਾਣੀ ਕੱਟੇ ਆ, ਤਬਾਹੀਆਂ ਝੱਲੀਆਂ ਨੇ, ਉਸ ਦੇਸ਼ ਦੇ ਵਿੱਚ ਅਸੀਂ ਕਾਨੂੰਨ ਤੋਂ ਇਨਸਾਫ ਦੀ ਆਸ ਰੱਖਦੇ ਹਾਂ ਅਤੇ ਕਾਨੂੰਨ ਦੇ ਦੋਹਰੇ ਮਾਪਦੰਡ ਨਾ ਅਪਣਾਏ ਜਾਣ। ਹਰ ਜਿਹੜਾ ਇੱਥੇ ਭਾਰਤ ਦਾ ਵਸਿੰਦਾ ਉਹਦੇ ਨਾਲ ਇੱਕੋ ਤਰੀਕੇ ਨਾਲ ਜਿਹੜਾ ਇਨਸਾਫ ਆ ਉਹਨੂੰ ਉਹ ਦੇਖਿਆ ਜਾਵੇ ਅਤੇ ਅਸੀਂ ਇਹਦੇ ਵਾਸਤੇ ਹਮੇਸ਼ਾ ਆਸਵੰਦ ਆ, ਭਾਵੇਂ ਕਿ ਦੇਰੀ ਬਹੁਤ ਹੋ ਗਈ ਆ, ਬੰਦੇ ਬਿਰਖ ਹੋ ਗਏ, ਹੈ ਨਾ, ਜਿਸ ਤਰ੍ਹਾਂ ਆਉਂਦੀ ਆ ਲਾਈਨ ਆਉਂਦੀ ਆ, ਪਰ ਅਸੀਂ ਇਹਦੇ ਲਈ ਹਮੇਸ਼ਾ ਆਸਵੰਦ ਆ ਅਤੇ ਇਨਸਾਫ ਹੋਣਾ ਚਾਹੀਦਾ। ਦਦੂਲ ਸਾਹਿਬ ਸਾਰੇ ਕਹਿੰਦੇ ਨੇ ਕਿ ਬਾਦਲਾਂ ਨੇ ਬੇਅਦਬੀ ਕੀਤੀ ਆ, ਤੁਸੀਂ ਵੀ ਹਰੇਕ ਗੱਲ ਕਹਿੰਦੇ ਹੋ ਬੇਅਦਬੀ ਦੀ ਹੋਵੇ, ਬਹਿਬਲ ਕਲਾਂ ਗੋਲੀ ਕਾਂਡ ਦੀ ਹੋਵੇ, ਕਿ ਦੋਸ਼ੀ ਨੇ। ਪਿਛਲੇ ਦਿਨੀ ਵਿਕਰਮਜੀਤ ਮਜੀਠੀਆ ਨੇ ਸਿੱਧਾ ਕਹਿਤਾ ਕਿ ਸਾਰੇ ਚਲਾਨ ਪੇਸ਼ ਹੋ ਚੁੱਕੇ ਨੇ, ਅਸੀਂ ਕਿਸੇ 'ਚ ਦੋਸ਼ੀ ਨਹੀਂ ਹੈਗੇ। ਦੇਖੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਅਸੀਂ ਕਦੇ ਨਹੀਂ ਸਿੱਧਾ ਉਹਨਾਂ ਨੂੰ ਕਿਹਾ ਕਿ ਬੇਅਦਬੀ ਦੇ ਦੋਸ਼ੀ ਹੈ, ਕਿਉਂ ਬੇਅਦਬੀ ਦੇ ਦੋਸ਼ੀਆਂ ਨੂੰ ਪਨਾਹ ਦੇਣ ਦੇ ਦੋਸ਼ੀ ਆ, ਬਚਾਉਣ ਦੇ ਦੋਸ਼ੀ ਆ, ਕਿ ਉਹਨਾਂ ਦੇ ਰਾਜ ਵਿੱਚ ਬੇਅਦਬੀ ਹੋਈ ਅਤੇ ਉਹਨਾਂ ਨੇ ਨਾ ਗੁਰੂ ਸਾਹਿਬ ਦੇ ਸਰੂਪ ਲੱਭੇ ਅਤੇ ਨਾ ਦੋਸ਼ੀ ਲੱਭੇ, 1.5 ਸਾਲ ਰਾਜ ਰਿਹਾ ਉਹਨਾਂ ਦਾ, ਫਿਰ ਉਹਦੇ 'ਚ ਸਿੱਧੇ ਤੌਰ 'ਤੇ ਦੋਸ਼ੀ ਆ ਬਹਿਬਲ ਗੋਲੀ ਕਾਂਡ ਵਿੱਚ, ਵੀ ਕਿਹਦੇ ਹੁਕਮਾਂ ਦੇ ਨਾਲ ਗੋਲੀ ਚੱਲੀ ਆ। ਜਦੋਂ SHO ਕਹਿੰਦਾ ਉੱਪਰੋਂ ਹੁਕਮ ਆਇਆ, ਉੱਪਰ ਕੌਣ ਆ, DSP, SSP, SSP ਕਹਿੰਦਾ ਉੱਪਰੋਂ ਹੁਕਮ ਆਇਆ, ਕੌਣ ਆ, DGP, DGP ਵੀ ਕਹਿੰਦਾ ਉੱਪਰੋਂ ਹੁਕਮ ਆਇਆ, ਉੱਪਰ ਕੌਣ ਆ, ਫਿਰ ਹੋਮ ਮਿਨਿਸਟਰ ਅਤੇ ਚੀਫ ਮਿਨਿਸਟਰ, ਫਿਰ ਉਹਨਾਂ ਦਾ ਹੁਕਮ ਆਇਆ, ਹੋਰ ਤਾਂ ਕਿਸੇ ਦਾ ਹੁਕਮ ਨਹੀਂ ਆਇਆ ਉੱਥੇ, ਅਸੀਂ ਉਹਦੇ 'ਚ ਸਿੱਧੇ ਤੌਰ 'ਤੇ ਦੋਸ਼ੀ ਹਾਂ। ਦੇਖੋ ਕਿੰਨੇ ਕਿੰਨੇ ਧਰਨੇ ਮੁਜ਼ਾਹਰੇ ਹੋ ਰਹੇ ਆ, ਕੋਟਕਪੂਰੇ ਆਖਰ ਕੀ ਐਡੀ ਆਖਰ ਆ ਗਈ ਸੀ ਕਿ ਇਹਨਾਂ ਨੂੰ ਗੰਦੇ ਪਾਣੀ ਦੀਆਂ ਵਿਛਾੜਾਂ ਅਤੇ ਗੋਲੀਆਂ ਅਤੇ ਡਾਂਗਾਂ ਦਾ ਮੀਂਹ ਭਰਾਉਣਾ ਪੈ ਗਿਆ, ਬਹਿਬਲ 'ਚ 2 ਸਿੰਘ ਸ਼ਹੀਦ ਕਰਤੇ, ਕੋਟਕਪੂਰੇ ਇੰਨੇ ਜ਼ਖਮੀ ਕਰਤੇ, ਕੀ ਹਨੇਰੀ ਆ ਗਈ ਸੀ, ਦੱਸੋ ਕੀ ਆਖਰ ਆ ਗਈ। ਕੁਝ ਦਿਨ ਪਹਿਲਾਂ ਕਿਸਾਨਾਂ ਨੇ ਰੇਲਾਂ ਰੋਕੀਆਂ ਸੀਗੀਆਂ, ਕੁਝ ਚਿਰ ਪਹਿਲਾਂ ਡੇਰੇ ਸਰਸੇ ਵਾਲਿਆਂ ਨੇ ਰੇਲਾਂ ਰੋਕੀਆਂ ਸੀ ਆਪਦੀ ਫਿਲਮ ਚਲਾਉਣ ਵਾਸਤੇ, ਉਹਦੀਆਂ ਫਿਲਮਾਂ ਦੇ ਪੋਸਟਰਾਂ ਨੂੰ ਇਹਨਾਂ ਨੇ ਸਿਕਿਉਰਿਟੀ ਦੇ ਦਿੱਤੀ, ਅਤੇ ਜੇ ਸਿੱਖਾਂ ਨੇ ਇਨਸਾਫ ਵੀ ਬੇਅਦਬੀ ਹੋਈ ਆ, ਸਾਨੂੰ ਇਨਸਾਫ ਦਿਓ ਅਤੇ ਗੋਲੀਆਂ ਮਾਰੀਆਂ, ਦੋਸ਼ੀ ਕਿਉਂ ਨਹੀਂ ਆ, ਸਿੱਧੇ ਤੌਰ 'ਤੇ ਦੋਸ਼ੀ ਆ। ਬਾਕੀ 3 ਚਲਾਨ ਪੇਸ਼ ਹੋਏ ਆ ਅਜੇ ਜਿਹੜੇ ਬੇਅਦਬੀ ਕਾਂਡ ਦੇ ਆ, ਜਿਹੜਾ ਬਹਿਬਲ ਅਤੇ ਕੋਟਕਪੂਰੇ ਦਾ ਚਲਾਨ ਅਜੇ ਪੇਸ਼ ਨਹੀਂ ਹੋਇਆ, ਉਹਦਾ ਚਲਾਨ ਅਜੇ ਪੇਸ਼ ਹੋਣਾ ਵਾ, ਪਰ ਹੋ ਸਕਦਾ ਗੰਢ ਤੋਪਾਂ ਬਹੁਤ ਕਰ ਲੈਂਦੇ ਆ, ਸਰਮਾਏਦਾਰ ਨੇ, ਅਸਰ ਰਸੂਖ ਵਾਲੇ ਆ, ਬੜਾ ਕੁਛ ਕਰ ਜਾਂਦੇ, ਪਰ ਪਰਮਾਤਮਾ ਦੀ ਦਰਗਾਹ ਦੇ ਵਿੱਚ ਅਸੀਂ ਤਾਂ ਇੱਥੇ ਵੀ ਆਸ ਰੱਖਦੇ ਵੀ ਇੱਥੇ ਅਦਾਲਤ 'ਚ ਇਨਸਾਫ ਹੋਵੇ ਇਹਨਾਂ ਦਾ, ਪਰ ਅਸੀਂ ਪਰਮਾਤਮਾ ਦੀ ਦਰਗਾਹ ਤੋਂ ਵੀ ਇਨਸਾਫ ਦੀ ਆਸ ਰੱਖਦੇ ਹਾਂ ਕਿ ਜੇ ਇੱਥੇ ਉਹ ਬਚ ਗਏ, ਪਰਮਾਤਮਾ ਦੀ ਉਹਦੀ ਚੱਕੀ ਜਿਹੜੀ ਆ ਕਹਿੰਦੇ ਚੱਲਦੀ ਬਹੁਤ ਹੌਲੀ ਆ, ਪਰ ਪੀਸਦੀ ਬੜਾ ਬਰੀਕ ਆ, ਉੱਥੇ ਘੜੀ ਘੜੀ ਕਾ ਲੇਖਾ ਮੰਗ ਹੈ, ਪਰਮਾਤਮਾ ਦੀ ਦਰਗਾਹ 'ਚ ਸੁਰਖਰੂ ਨਹੀਂ ਹੋ ਸਕਦੇ। ਜੀ ਦਦੂਲ ਸਾਹਿਬ, ਸਾਨੂੰ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ ਤੁਹਾਡਾ ਵੀ ਅਤੇ ਸਾਰੇ ਸਰੋਤਿਆਂ ਦਾ ਜੀ, ਭੁੱਲਾਂ ਚੁੱਕਾਂ ਦੀ ਮਾਫ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਨ ਜਥੇਦਾਰ ਬਲਜੀਤ ਸਿੰਘ ਦਾਦੂਵਾਲ, ਜਿਨ੍ਹਾਂ ਤੋਂ ਕਾਫ਼ੀ ਸਵਾਲਾਂ ਦੇ ਜਵਾਬ ਲਏ। ਤੁਸੀਂ ਜੁੜੇ ਰਹੋ ਲੋਕ ਰਾਏ TV ਦੇ ਨਾਲ, ਕੈਮਰਾਮੈਨ ਸੰਦੀਪ ਦੇ ਨਾਲ ਪਰਮਿੰਦਰ ਸਿੰਘ, ਧੰਨਵਾਦ।